ਇਸੇ ਤਰ੍ਹਾਂ ਸਮਝੋ
ਭਈ ਸੁਰੰਗੀ ਵਿੱਚੋਂ ਇਹ ਦੋ ਰਾਗ ਨਿਕਲਦੇ ਨੇ, ਸਮਝੋ ਭਈ ਖੁਦਾ ਬਾਪ ਇੱਕ ਸੁਰੰਗੀ ਦੀ ਮੰਨਦੇ, ਇਹ ਦੀਪਕ ਤੇ ਮੇਘ ਉਹਦੇ ਚੋਂ ਦੋ ਰਾਗ ਨਿਕਲਦੇ ਨੇ, ਉਹਦੀਆਂ ਅੱਡੋ ਅੱਡ ਨਿਸ਼ਾਨੀਆਂ ਵੀ ਜ਼ਾਹਿਰ ਨੇ। Yeah.
ਇਹ ਤੇ ਗੱਲ ਕਹਿ ਰਿਹਾ ਭੇਤਾਂ ਦੀ, ਤੈਨੂੰ ਸਮਝਣ ਦਾ ਬਲ ਨਹੀਂ ਆਇਆ। ਖੁਦਾਵੰਦ ਖੁਦਾ ਬਾਪ ਖੁਦਾ ਬੇਟਾ ਖੁਦਾ ਰੂਹ ਪਾਕ ਕਿਸ ਤਰ੍ਹਾਂ ਨੇ ਤਿੰਨ ਸ਼ਖਸੀਅਤਾਂ ਕਿਸ ਤਰ੍ਹਾਂ ਖੁਦਾ ਦੇ ਵਿੱਚ ਨੇ, ਜਿਸ ਤਰ੍ਹਾਂ ਲਿਖਿਆ ਪੈਦਾਇਸ਼ ਪਹਿਲਾ ਬਾਪ ਦੂਸਰੀ ਆਇਤ, ਖੁਦਾ ਕੀ ਰੂਹ ਪਾਣੀ ਪਰ ਜੁਬਤ ਕਰਦੀ ਸੀ। ਪਹਿਲੋ ਅਸਲ ਦੇ ਵਿੱਚ ਖੁਦਾ ਦਾ ਨਾਂ ਰੂਹ ਹੈ, ਉਦੋਂ ਬਾਅਦ ਫੇਰ ਕਿਸ ਤਰ੍ਹਾਂ ਹੋਇਆ, ਇੱਕ ਪਹਾੜੀ ਤੇ ਟੁਰਿਆ ਫਿਰਦਾ ਤੱਕ ਤੇ ਮੁੜ ਕੇ